मेरे वालों प्यार भाई सत श्रीकाल जी, होर दसो मेरे सब ठीक हो। तो अज तुहानू असी दर्शन करवाने गए गुरद्वारा दल भंजन जी के छेवें पातशाह जी का गुरद्वारा जी। ये कलवरछा पिंड दे विच बनया होया गा, जिला पैंदा हैगा पटियाला, तहसील पैंदी हैगी समाणा। तो बने रहो वीडियो के नाल, तुहानू दर्शन भी करवाने। तुसीं देखो मेन जोड़ी जिहड़ी मेन गेट आ गुरद्वारा साहब दा, तो सामने भी आ, तुहानू बैक कैमरा भी दर्शन करवाने गए। ये छेवें पातशाह जी की चरण छोह प्राप्त जगह जी, कलवरछा पिंड दे विच हैगा ये गुरु घर। आज बने रहो वीडियो नाल, तुहानू बैक कैमरा दर्शन करवाने। गुरद्वारा श्री दल भंजन साहब पातशाही छेवीं कलवरछा, ये मेन गेट है जी गुरु घर जी का। आज आपां अंदर चल देंगे। एक अंदर बहुत सोहनी चीज़ इन्होंने जी बनाई हुई है कि जो सिख इतिहास में मूर्तियां अंदर सारिया ने गियां, तो वह भी इन्होंने इतने बहुत बनाई हुई ने, तुहानू वह भी दर्शन करवावांगे। तो मेन पहले आप गुरद्वारा साहब जी के मेन दर्शन करिए। ये अपने वीर ने गे गुरमुख सिंह, तो जो भी आने गए बड़ा प्यार करते हैं गे। तो ये इतने गुरु घर के ही रहने होना। हाँ ये मेरे वीर गुरु घर के इतने बिच ही रहते हैं गे, तो बड़े वधिया सुभा के मालक ने गे। बहुत सोहना सुभा है वीर का, गुरु अमृतधारी ने वीर जी ये। तो आज आप हम दर्शन कर देंगे अंदर। तो बाबा जी भी नाल ही सके। हाँ जी बाबा जी, हाँ जी बहुत सोहने चीज बनाए। हाँ सिख इतिहास में दर्शारियां चीज़ा है सारिया। हाँ सारे चलो थोड़ा वह भी दर्शन करवाने जी। पहले आपू मेन अंदर दरबार साहब दर्शन करवाने जी, गुरु ग्रंथ साहब जी के दर्शन करवाने जी। इन्हों की छात्र साया थले आप फिर देंगे। तो आज फिर तुसी दर्शन कर रहे जी दरबार साहब जी के। देखो जी धन श्री गुरु नानक देव जी, सवे इच्छा पूरियां जा पाया अगम अपारा। तो चलती वीडियो में बद शेयर जरूर कर दिया करो वीर जी। देखो सामने दरबार साहब जी, श्री गुरु ग्रंथ साहब जी दर्शन हो रहे हैं आपां नूं। भाई सामने बाबा जी फोटो क्लिक करांगे। आज फिर हम तुम दिखाने के मूर्तियां जिहड़ियां सिख इतिहास नूं दर्शाउंदियां नेगियां। तो हम प्रशादा सा अपना प्रशाद लिया सीगा, तो वीर अपने गुरमुख ने प्रशाद दिता सीगा। मां चलो हाथ धो लिए। देखो सामने जिहड़ी आपां शुरुआत करिए बाबा जी, है ना, छोटे छोटे बच्चों नूं इन्हां ने नेजां दे उत्ते भालिआं दे उपर टंगिआ। ये जिहड़े मुगल फौज दे सीगे ये बंदे, तो देखो ये अपनियां माइयां बीबियां सी जिन्हां ने सवा सवा माणा दे जिहड़े चक्कियां ने चलाए ने पीसे ने गे। तो आ सामने तुसीं देख सकदे हो भी अपने छोटे छोटे बच्चों के गलों के हार पवाए ने गे। आ देखो इधरों इन्हां वल्लों आ जिहड़ा मुसलमान भाई खड़ा हैगा, तो इन्हां वल्लों भी देख लो गर्दन कट्टी गई छोटे जिहे बच्चे की। माता दियां झोलियां दे विच पाए गए नेगे बच्चे, तुसीं देख सकदे होंगे। देखो ये नेगे साढ़े सरदार भाई मनी सिंह जी जिन्हां ने बंद बंद कटवाए सीगे। आ देखो मुगलां वल्लों इन्हां दे बंद बंद जिहड़े कटदे, ये भी फोटो दर्शाई हुई है। तो ये भाई मनी सिंह जी आ गए, इन्हां नूं भी आरे दे नाल चीरिया गया सी। देखो किन्नी वधिया जिहड़ी चीज़ ये इत्थे बनाई हुई हैगी। देखो कौन, हाँ जी हाँ जी, इन्होंने खोपर रखाया सी भाई तारू सिंह, भाई तारू सिंह जी ने। देखो जिन्हों का खोपर लाया गया सी भाई तारू सिंह जी, भाई बंदा सिंह बहादुर। तो आ देखो छोटे जे बच्चे का किदा कतल किया गया, कागजा कट के बिलकुल बहादुर के मुँह पाया गया। हाँ हाँ देखो बाबा बंदा सिंह बहादुर जी का जो मास से वह जमूरा नाल किवें नोचा जा रहा है। ये मुगलों के जेडे है उधर साढ़े गुरु हरगोबिंद हरगोबिंद साहब जी जिन्हों की जात के गुरु घर इन्हों की चरण छोह प्राप्त जगह की यह बनी हुई। देखो कि वधिया बनाया है इन्होंने। तो आप दर्शन कर रहे निशान साहब जी के। देखो जी भाई सतीदास जी सी रूह के लपेटा गया है ना, भाई दयाला जी। तो भाई दयाला जी देख दे वाले गए थे। ये छोटे साहबजादे ने जी, ये जी
ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ। ਇਹ ਸਰਹੰਦ ਜਿਹੜਾ ਹੈਗਾ ਫਤਿਹਗੜ੍ਹ ਸਾਹਿਬ ਗੁਰਦੁਆਰਾ ਬਣਿਆ ਹੋਇਆ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਨੇ ਜਿਹੜਾ ਇੱਥੇ ਬਣਾਇਆ ਹੋਇਆ ਹੈਗਾ। ਇਹ ਦੇਖੋ ਪੂਰਾ ਇਤਿਹਾਸ ਕਿੰਨਾ ਵਧੀਆ ਇਤਿਹਾਸ ਹੈ ਇਹਨਾਂ ਨੇ ਇੱਥੇ ਕੀਤਾ ਹੋਇਆ ਹੈਗਾ। ਇੱਧਰ ਬਾਬਾ ਜੀ ਮਸਕ ਦੇ ਨਾਲ ਪਾਣੀ ਪੈ ਰਹੇ ਸੀਗੇ, ਭਾਈ ਘਨੱਈਆ ਜੀ ਹੈਨਾ, ਭਾਈ ਘਨੱਈਆ ਜੀ ਜੋ ਮਸਕ ਨਾਲ ਪਾਣੀ ਪੈ ਰਹੇ ਸੀਗੇ ਇਹਨਾਂ ਨੂੰ, ਬੈਰੀਆਂ ਨੂੰ ਵੀ ਪਾਣੀ ਪਿਆ, ਬੈਰੀਆਂ ਨੂੰ ਵੀ ਪਾਣੀ ਪਿਆਇਆ ਗਿਆ ਜੀ ਉਹਨਾਂ ਨੇ। ਅੱਜ ਵੈਸੇ ਸਾਡੀ ਸਲਾਹ ਨਹੀਂ ਸੀਗੀ ਕਿਧਰੇ ਹੋਰ ਪਾਸੇ ਜਾਣ ਦੀ ਸੀਗੀ, ਅਤੇ ਚਲੋ ਸਾਡੇ ਇੱਕ ਪਿਆਰ ਕਰਨ ਵਾਲੇ ਨੇ ਆਪਣੇ ਸਬਸਕ੍ਰਾਈਬਰ ਨੇਗੇ, ਅਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਇੱਦਾਂ ਇੱਦਾਂ ਕਰਕੇ ਕਲਵੁਰਛਾ ਤੁਸੀਂ ਜਾਓਗੇ ਤਾਂ ਉੱਥੇ ਜਿਹੜੀਆਂ ਮੂਰਤੀਆਂ ਨੇ ਬਣੀਆਂ ਹੋਈਆਂ ਨੇ ਉਹ ਇੱਥੇ ਮੈਨੂੰ ਲੱਗਦਾ ਵੀ ਆਏ ਹੋਣਗੇ। ਆਪਣੇ ਸਬਸਕ੍ਰਾਈਬਰ ਆਪਣੇ ਵੀਡੀਓ ਦੇਖਦੇ ਨੇਗੇ, ਆਪਾਂ ਨੂੰ ਬੜਾ ਪਿਆਰ ਕਰਦੇ ਨੇਗੇ, ਆਪਣੇ ਪਿਆਰ ਕਰਨ ਵਾਲੇ ਨੇ ਆਪਾਂ ਨੂੰ ਦੱਸਿਆ ਗਾ ਵੀ ਇੱਥੇ ਆਉਣਾ ਗਾ, ਬਾਬਾ ਜੀ ਕੋਲ ਇੱਥੇ ਜਗ੍ਹਾ 'ਤੇ ਬਣੀ ਹੋਈ ਹੈ ਤਾਂ ਤੁਸੀਂ ਦੇਖਣਾ, ਤਾਂ ਤੁਸੀਂ ਦੇਖ ਸਕਦੇ ਹੋਗੇ ਕਿੰਨੀਆਂ ਸੋਹਣੀਆਂ ਜਿਹੜੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ ਤੁਸੀਂ ਦੇਖ ਸਕਦੇ ਹੋਗੇ, ਦਰਸ਼ਨ ਕਰ ਰਹੇ ਹੋਗੇ ਪਿੱਛੇ, ਅਤੇ ਹਰ ਇੱਕ ਤਰ੍ਹਾਂ ਦੀਆਂ ਮੂਰਤੀਆਂ ਜਿਹੜੀਆਂ ਇੱਥੇ ਤੁਹਾਨੂੰ ਬਣਾਈਆਂ ਸਿੱਖ ਇਤਿਹਾਸ ਨੂੰ ਜਦ ਦਰਸਾਉਂਦੀਆਂ ਨੇਗੀਆਂ। ਇਹ ਕਲਵੁਰਛਾ ਪਿੰਡ ਹੈ ਜੀ, ਜਦੋਂ ਤੁਸੀਂ ਆਉਣਾ ਗਾ ਜਦੋਂ ਮਰਜ਼ੀ ਆਇਓ, ਪਟਿਆਲਾ ਜ਼ਿਲ੍ਹਾ ਪੈਂਦਾ ਗਾ, ਤਹਿਸੀਲ ਸਮਾਣਾ ਗੀ, ਚੰਨੋ ਦੇ ਲਵੇ ਪਿੰਡ ਪੈਂਦਾ ਇਹ। ਇੱਕ ਵਾਰੀ ਫਿਰ ਤੁਹਾਨੂੰ ਇਤਿਹਾਸ 'ਤੇ ਝਾਤ ਮਰਵਾਉਂਦੇ, ਦੇਖੋ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ, ਸਤਨਾਮ ਵਾਹਿਗੁਰੂ ਜੀ ਕਮੈਂਟਾਂ 'ਚ ਲਿਖ ਦਿਆ ਕਰੋ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇਖੋ ਕਿੰਨੀ ਤਕੜੀ ਇਹਨਾਂ ਦੀ ਸ਼ਹਾਦਤ ਸੀਗੀ, ਬੰਦ ਬੰਦ ਵੀ ਕਟਵਾਏ ਗਏ ਨੇਗੇ, ਯਾਰਾਂ ਨਾਲ ਵੀ ਚਰਾਏ ਗਏ ਨੇਗੇ, ਦੇਖੋ ਛੋਟੇ ਛੋਟੇ ਬੱਚਿਆਂ ਦੇ ਜਿਹੜੇ ਹਾਰ ਨੇਗੇ ਮਾਵਾਂ ਨੇ ਆਪਣੀਆਂ ਗਲਾਂ ਦੇ ਵਿੱਚ ਪਵਾਏ, ਛੋਟੇ ਛੋਟੇ ਬੱਚਿਆਂ ਦੀਆਂ ਗਰਦਨਾਂ ਕੱਟੀਆਂ ਗਈਆਂ, ਉਹਨਾਂ ਦੇ ਮਾਵਾਂ ਦੇ ਝੋਲੀਆਂ ਦੇ ਵਿੱਚ ਪਾਏ ਗਈਆਂ, ਦੇਖੋ ਕਰੋ ਦਰਸ਼ਨ ਜੀ। ਇੱਧਰ ਇਹਨਾਂ ਨੇ ਨਵਾਂ ਜਿਹੜਾ ਲੰਗਰ ਹਾਲ ਹੈਗਾ ਉਹ ਬਣਾ ਰਹੇ ਨੇਗੇ, ਕਾਰ ਸੇਵਾ ਚੱਲ ਰਹੀ ਹੈਗੀ, ਦੇਖੋ ਕਾਫੀ ਸੋਹਣਾ ਲੰਗਰ ਹਾਲ ਬਣਾ ਰਹੇ ਨੇਗੇ, ਕਾਰ ਸੇਵਾ ਚੱਲ ਰਹੀ ਹੈਗੀ, ਕਿਹਨਾਂ ਕੋਲ ਜਗ੍ਹਾ ਵੀ ਬਹੁਤ ਆ ਗੁਰੂ ਘਰ ਦੀ, ਦੇਖੋ ਕਾਫੀ ਸੋਹਣੀ ਸੁੰਦਰ ਇਮਾਰਤ ਹੈ ਗੁਰੂ ਘਰ ਦੀ, ਅਤੇ ਦੇਖੋ ਬਾਕੀ ਸਾਡੇ ਬਾਬਾ ਜੀ ਵੀ ਪੂਰਾ ਆਨੰਦ ਲੈ ਰਹੇ ਨੇਗੇ, ਦਰਸ਼ਨ ਕਰਕੇ ਆਏ ਨੇ, ਦਿਲ ਖੁਸ਼ ਹੋ ਗਿਆ ਇਹਨਾਂ ਦਾ ਵੀ ਦਰਸ਼ਨ ਕਰਕੇ ਅੱਜ, ਚਲੋ ਪਹਿਲਾਂ ਅਸੀਂ ਕਦੇ ਆਏ ਨਹੀਂ ਸੀ, ਸਾਨੂੰ ਵੀ ਦੱਸਿਆ ਸੀ ਉਹਦੇ ਕਰਕੇ ਅਸੀਂ ਆ ਗਏ ਸੀ। ਦੇਖੋ ਜੀ ਸਾਹਮਣੇ ਦਰਸ਼ਨ ਹੋ ਰਹੇ ਨੇਗੇ ਜੀ ਗੁਰਦੁਆਰਾ ਸਾਹਿਬ ਦੇ, ਸੁੰਦਰ ਇਮਾਰਤ ਦੇ ਬੜੇ ਸੋਹਣੇ ਦਰਸ਼ਨ ਹੋਏ ਨੇ ਜੀ, ਅਤੇ ਧੰਨਵਾਦ ਆ ਬਾਬਾ ਜੀ ਦਾ, ਨਾਲ ਆਏ ਨੇਗੇ, ਅਤੇ ਬਾਕੀ ਮੇਰੇ ਵੀਰ ਨੇ ਛੋਟੇ ਗੁਰਮੁਖ, ਇਹ ਵੀ ਆਮਦਧਾਰੀ ਨੇਗੇ, ਬੜੇ ਵਧੀਆ ਬੰਦੇ ਨੇਗੇ, ਵਿਚਾਰੇ ਬੜਾ ਪਿਆਰ ਦਿੰਦੇ ਨੇ ਜਦੋਂ ਵੀ ਅਸੀਂ ਆਉਂਦੇ ਹੈਗੇ, ਅਤੇ ਆ ਜਾਓ ਬਾਕੀ ਦੇਖਦੇ ਹੈਗੇ, ਇੱਕ ਦੋ ਕੰਮ ਹੋਰ ਨੇ ਉਹ ਵੀ ਘਰ ਜਾ ਕੇ ਨਿਬੇੜਾਂਗੇ, ਅਤੇ ਅੱਜ ਬੜੀ ਵਧੀਆ ਗੁਰੂ ਘਰ ਦੇ ਵਿੱਚ ਹਾਜ਼ਰੀ ਲੱਗੀ ਹੈਗੀ, ਬੜਾ ਆਨੰਦ ਆਇਆ ਹੈਗਾ ਇਹ ਚੀਜ਼ਾਂ ਇਤਿਹਾਸ ਦੇਖ ਕੇ। ਇਹ ਜਿਹੜਾ ਇਤਿਹਾਸ ਆ ਤੁਹਾਨੂੰ ਇਹ ਬਾਬਾ ਜੀ ਉਹ ਗੁਰੂ ਘਰ ਹੈ ਨਾ ਉੱਧਰ ਮਹਿਤਿਆਣਾ ਸਾਹਿਬ, ਇਹ ਸਾਰਾ ਸਿਸਟਮ ਆ ਜਿਹੜਾ ਇਹ ਮਹਿਤਿਆਣਾ ਸਾਹਿਬ ਲਾਇਆ ਹੋਇਆ ਹੈਗਾ, ਅਤੇ ਇਹ ਸਾਰੀਆਂ ਵੀਡੀਓ ਨੇ ਆਹ ਨੇ ਜਿਹੜੀਆਂ ਆਪਣਾ ਮੂਰਤੀਆਂ ਬਣਾਈਆਂ ਹੋਈਆਂ ਨੇਗੀਆਂ, ਇਹ ਮਹਿਤਿਆਣਾ ਸਾਹਿਬ ਨੇ ਹੈਗੀਆਂ, ਇਹ ਜਿਹੜੀਆਂ ਮੂਰਤੀਆਂ ਇਹਦੇ ਨਾਲ ਦੀਆਂ ਮਹਿਤਿਆਣਾ ਸਾਹਿਬ ਵੀ ਬਣਾਈਆਂ ਹੋਈਆਂ ਨੇਗੀਆਂ, ਪਰ ਉਹ ਥੋੜ੍ਹਾ ਜਿਹਾ ਉੱਚੀ ਜਗ੍ਹਾ 'ਤੇ ਬਣਾਈਆਂ ਹੋਈਆਂ ਨੇਗੀਆਂ, ਇਹ ਥੋੜ੍ਹਾ ਜਿਹਾ ਨੀਚਲੀ ਜਗ੍ਹਾ 'ਤੇ ਜਿਹੜੀਆਂ ਮੂਰਤੀਆਂ ਬਣਾਈਆਂ ਹੋਈਆਂ ਨੇਗੀਆਂ, ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਮੂਰਤੀਆਂ ਇਹ ਬਣਾਈਆਂ ਹੋਈਆਂ। ਅਸੀਂ ਫਿਰ ਧੰਨਵਾਦ ਕਰਦੇ ਹਾਂ ਕਿ ਮੇਰੇ ਪਿਆਰ ਕਰਨ ਵਾਲਿਆਂ ਨੂੰ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਗਾ ਅਤੇ ਦੱਸੀ ਆ ਜਗ੍ਹਾ, ਇਹ ਚੀਜ਼ ਸਾਨੂੰ ਪਤਾ ਨਹੀਂ ਸੀਗਾ, ਅਤੇ ਬਣੇ ਰਹੋ ਵੀਡੀਓ ਦੇ ਨਾਲ, ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ, ਅਤੇ ਆ ਜਾਓ ਫਿਰ ਦੇਖਦੇ ਹਾਂਗੇ ਆਪਾਂ ਇੱਕ ਦੋ ਕੰਮ ਛੋਟੇ ਮੋਟੇ ਹੋਰ ਕਰ ਦਿਆਂਗੇ। ਅਤੇ ਉਮੀਦ ਕਰਦਾ ਤੁਹਾਨੂੰ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ, ਵੀਡੀਓ ਵਧੀਆ ਲੱਗੀ ਤਾਂ ਤੁਹਾਡੇ ਆਪਣੇ ਚੈਨਲ SB ਪਟਿਆਲਾ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜੋ ਹੋਰ ਵੀ ਆਪਣੇ ਵੀਰ ਨੇ ਦਰਸ਼ਨ ਆ ਸਕ ਦਰਸ਼ਨ ਕਰਨ ਇੱਥੇ ਆ ਕੇ। ਕਲਵੁਰਛਾ ਪਿੰਡ ਹੈ ਜੀ ਇਹ, ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਜੀ, ਅਤੇ ਪਟਿਆਲਾ ਜ਼ਿਲ੍ਹਾ ਗੀ ਸਮਾਣਾ ਤਹਿਸੀਲ ਹੈਗੀ, ਜਦੋਂ ਮਰਜ਼ੀ ਆਓ ਚੰਨੋ ਦੇ ਲਵੇ ਗੁਰਦੁਆਰਾ ਪੈਂਦਾ ਜੀ ਇਹ, ਚੰਨੋ ਦੇ ਲਵੇ ਪਿੰਡ ਹੈਗਾ ਗੁਰਦੁਆਰਾ। ਸਾਰਿਆਂ ਨੂੰ ਵੀਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ।